ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਕੈਂਡਲ ਮਾਰਚ ਦਾ ਜਿਹੜਾ ਪ੍ਰੋਗਰਾਮ ਕੱਲ ਅਨਾਜ ਮੰਡੀ ਚੋਂ ਰੱਖਿਆ ਸੀ ਅੰਦਰਲੀ ਚੋਂ, ਉਹ ਟ੍ਰੈਫਿਕ ਦੀ ਪ੍ਰੋਬਲਮ ਆਉਣ ਕਰਕੇ, ਪਾਰਕਿੰਗ ਦੀ ਸਮੱਸਿਆ ਕਰਕੇ ਉਹਨੂੰ ਬਦਲ ਕੇ ਬਾਹਰਲੀ ਅਨਾਜ ਮੰਡੀ ਜਿੱਥੇ ਕਿ ਸ਼ੋਰੀ ਦਾ ਭੋਗ ਪਿਆ ਸੀਗਾ ਉਸ ਜਗ੍ਹਾ ਤੋਂ ਸਟਾਰਟ ਕਰਾਂਗੇ। ਸਾਰੇ ਭੈਣ ਭਾਈ ਆਉਣ ਵਾਲੇ ਨੋਟ ਕਰ ਲਓ, ਕਿਸੇ ਨੇ ਵੀ ਅੰਦਰ ਬਾਜ਼ਾਰ ਦੇ ਵਿੱਚ ਨਹੀਂ ਜਾਣਾ, ਸਾਰੇ ਹੀ ਬਾਹਰਲੀ ਅਨਾਜ ਮੰਡੀ ਦੇ ਵਿੱਚ ਆਪਾਂ ਇਕੱਠੇ ਹੋਣਾ।